ਸਤਿ ਸ਼੍ਰੀ ਅਕਾਲ ਬੱਚੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਲਾਸ 10th ਤੇ ਚੈਪਟਰ ਨੰਬਰ 13 ਸਟੈਟਿਕਸ 13.1 ਦਾ ਕੁਐਸਚਨ ਨੰਬਰ 7 ਕਰਨ ਜਾ ਰਹੇ ਹਾਂ। To find out the concentration of SO2 in the air, the data was collected from 3 localities. Given ਹੈ ਸਾਡੇ ਕੋਲ data concentration of SO2 given ਹੈ ਸਾਡੇ ਕੋਲ 0.04 ਤੋਂ ਲੈ ਕੇ 0.04 ਤੱਕ ਕਿੰਨੀ ਹੈ। frequency 4 0.04 ਤੋਂ ਲੈ ਕੇ 0.08 ਤੱਕ ਕਿੰਨੀ ਹੈ ਸਾਡੇ ਕੋਲ 9 ਐਮ 0.08 ਤੋਂ ਲੈ ਕੇ 0.12 ਤੱਕ ਕਿੰਨੀ ਹੈ 9 0.12 ਤੋਂ ਲੈ ਕੇ 0.16 ਤੱਕ ਕਿੰਨੀ ਹੈ 2 0.16 ਤੋਂ ਲੈ ਕੇ 0.20 ਤੱਕ ਕਿੰਨੀ ਹੈ 4 0.20 ਤੋਂ ਲੈ ਕੇ 0.24 ਤੱਕ ਕਿੰਨੀ ਹੈ ਸਾਡੇ ਕੋਲ 30। ਨੈਕਸਟ ਕੀ ਫਾਈਂਡ ਕਰਨਾ ਆਪਾਂ xi ਕੀ ਹੁੰਦਾ ਲੋਅਰ ਲਿਮਿਟ ਪਲੱਸ ਅਪਰ ਲਿਮਿਟ ਓਵਰ 2 ਕਿੰਨਾ ਗਿਆ 0.02 ਇਹਨਾਂ ਦੋਨਾਂ ਨੂੰ ਪਲੱਸ ਕੀਤਾ 2 ਨਾਲ ਡਿਵਾਈਡ 0.06 ਦੋਨਾਂ ਨੂੰ ਪਲੱਸ 2 ਨਾਲ ਡਿਵਾਈਡ 0.10 ਇਹਨਾਂ ਦੋਨਾਂ ਨੂੰ ਪਲੱਸ 2 ਨਾਲ ਡਿਵਾਈਡ 0.14 0.16 ਨੂੰ 0.2 0 ਪਲੱਸ ਕੀਤਾ 2 ਨਾਲ ਡਿਵਾਈਡ 0.18 0.20 ਨੂੰ 0.24 ਚ ਪਲੱਸ ਕੀਤਾ 0.2 2 ਨਾਲ ਡਿਵਾਈਡ ਕੀਤਾ 0.22। ਨੈਕਸਟ ਫਾਈਂਡ ਕਰਦੇ ਆਪਾਂ ਡੀ xi ਮਾਈਨਸ a ਕੀ ਹੈ ਇਹਨਾਂ ਸਾਰਿਆਂ ਦੇ ਮਿਡਲ ਦੇ ਵਿੱਚ ਹੁਣ ਦੋਨਾਂ ਦੋ ਆ ਗਏ ਮਿਡਲ ਦੇ ਵਿੱਚ ਕੋਈ ਵੀ ਨੰਬਰ ਲੈ ਸਕਦੇ ਆਪਾਂ ਕੀ ਲੈ ਲਿਆ 0.14 0.02 ਦੇ ਵਿੱਚੋਂ 0.014 0.14 ਮਾਈਨਸ ਕੀਤਾ ਮਾਈਨਸ 0.12 0.06 ਦੇ ਵਿੱਚੋਂ 0.14 ਮਾਈਨਸ ਕੀਤਾ ਮਾਈਨਸ 0.08 0.10 ਦੇ ਵਿੱਚੋਂ 0.14 ਮਾਈਨਸ ਕੀਤਾ ਮਾਈਨਸ 0.04 0.14 ਦੇ ਵਿੱਚੋਂ 0.14 ਮਾਈਨਸ ਕੀਤਾ 0.18 ਦੇ ਵਿੱਚੋਂ 0.14 ਮਾਈਨਸ ਕੀਤਾ 0.04 0.22 ਦੇ ਵਿੱਚੋਂ 0.14 ਮਾਈਨਸ ਕੀਤਾ 0.08। ਨੈਕਸਟ ਫਾਈਂਡ ਕੀਤਾ ਆਪਾਂ ਯੂ ਆਈ ਉਹ ਕਹਿੰਦਾ ਡੀ ਆਈ ਓਵਰ ਉਹ ਵਾਲਾ ਨੰਬਰ ਜਿਹੜਾ ਸਾਰਿਆਂ ਨੂੰ ਕੀ ਕਰੇ ਡਿਵਾਈਡ ਉਹ ਕੀ ਹੈ 0.04 0.12 ਦੇ 0.4 ਨਾਲ ਡਿਵਾਈਡ ਕੀਤਾ ਮਾਈਨਸ 3 0.02 ਨੂੰ 0.04 ਨਾਲ ਡਿਵਾਈਡ ਕੀਤਾ ਮਾਈਨਸ 2 0.04 ਨੂੰ 0.04 ਨਾਲ ਕੀਤਾ 1 ਐਮ 0 1 2। ਨੈਕਸਟ ਹੈ ਐਫ ਆਈ ਯੂ ਆਈ ਨੂੰ ਕਿੰਨਾ ਮਲਟੀਪਲਾਈ ਕਰਨਾ ਐਫ ਆਈ ਨਾਲ 4 ਇੰਟੂ ਮਾਈਨਸ 3 ਮਾਈਨਸ 12 9 ਇੰਟੂ 2 18 9 इंटू माइनस 1 माइनस 9 2 इंटू 0 0 4 इंटू 1 4 2 इंटू 2 4 कितना आ गया साढ़े को -31 फॉर्मूले की वैल्यू पुट कर दो a प्लस समीशन एफ आई यू आई ओवर समीशन एफ आई मल्टीप्लाई एच ये आप फाइंड किया 0.14 एफ आई डी आई हुणे फाइंड किया कितना है -31 मल्टीप्लाई एच कितना लिया 0.04 ठीक है जी की किया 31 ਨੂੰ 30 ਨਾਲ ਡਿਵਾਈਡ ਮਲਟੀਪਲਾਈ 0.04 ਕਿੰਨਾ ਆਨਸਰ -0.04133 ਮਾਈਨਸ ਕੀਤਾ 0.099 ਅਪਰੋਕਸੀਮੇਟਲੀ किया गया ਸਾਡੇ ਕੋਲ ਆਨਸਰ। क्वेश्चन नंबर 8 है a class teacher has the following absent record of 40 student absent 0 to 6 days ਦੇ ਵਿੱਚ number of student absent ਕਿੰਨੇ 11 6 to 10 days ਦੇ ਵਿੱਚ 10 ਹੈ 13 to 14 days ਦੇ ਵਿੱਚ ਕਿੰਨਾ ਹੈ ਸਾਡੇ ਕੋਲ 7 14 to 20 days ਦੇ ਵਿੱਚ 4 20 to 28 days ਦੇ ਵਿੱਚ 4 28 to 38 days ਦੇ ਵਿੱਚ 3 38 to 40 days ਦੇ ਵਿੱਚ ਕਿੰਨੇ ਆ 4 ਟੋਟਲ ਕਿੰਨੇ ਆ 40 students। xi lower limit plus upper limit over 2 0 plus 6 over 2 3 6 plus 10 over 2 8 10 plus 14 over 2 12 14 plus 20 over 2 17 20 plus 28 over 2 44 28 plus 38 over 2 33 38 plus 40 over 2 39 डी आई किया ना xi माइनस ए के लिए आप सारे का मिडल हो गया साढ़े को 17 3 minus 17 minus 14 8 minus 17 minus 9 12 minus 17 minus 5 17 minus 17 0 24 minus 17 7 33 minus 17 16 39 minus 17 22। नेक्स्ट फाइंड किया एफ आई डी आई एफ आई मल्टीप्लाई किया डी आई 11 इंटू -14 -140 154
10 into minus 9 minus 90, 7 into minus 5 minus 35, 4 into 0 0, 7 4 the 28, 3 into 16 48, 1 into 22 22, ਮਾਈਨਸ ਵਾਲੇ ਲੱਗ ਤੋਂ ਪਲੱਸ ਵਾਲੇ ਲੱਗ ਤੋਂ ਪਲੱਸ ਕਿੰਨਾ ਬਚਣਾ ਸਾਡੇ ਕੋਲ -181। ਫਾਰਮੂਲਾ ਕੀ ਹੁੰਦਾ ਮੀਨ ਦਾ a ਪਲੱਸ ਸਮੀਸ਼ਨ fi di ਓਵਰ ਸਮੀਸ਼ਨ fi। ਇਹ ਕਿੰਨਾ 17 -181 ਓਵਰ 40 ਡਿਵਾਈਡ ਕੀਤਾ ਕਿੰਨਾ ਗਿਆ 4.525। 17 ਦੇ ਵਿੱਚੋਂ 4.525 ਮਾਈਨਸ ਕੀਤਾ ਕਿੰਨਾ ਆਣਾ ਸਾਡੇ ਕੋਲ 12.475। 12.48 ਕੀ ਹੋ ਗਿਆ ਸਾਡੇ ਕੋਲ ਅਪਰੋਕਸੀਮੇਟ ਆਂਸਰ। ਨੈਕਸਟ ਕੁਐਸਚਨ ਹੈ ਜੀ the following table given the literacy rate of 35 cities। 35 ਸਿਟੀ ਦਾ ਲਿਟਰੇਸੀ ਰੇਟ ਗਿਵਨ ਆਪਾਂ ਕੀ ਫਾਈਂਡ ਕਰਨਾ ਉਹਦਾ ਮੀਨ। ਲਿਟਰੇਸੀ ਰੇਟ ਕੀ ਹੈ 45 to 55 ਕਿੰਨੇ ਸਿਟੀਜ਼ ਦੇ ਵਿੱਚ ਹੈ 3 ਦੇ ਵਿੱਚ, 55 to 65 ਕਿੰਨੇ ਸਿਟੀਜ਼ ਦੇ ਵਿੱਚ ਹੈ 10 ਦੇ ਵਿੱਚ, 65 to 75 11 ਸਿਟੀਜ਼ ਦੇ ਵਿੱਚ, 75 to 85 8, 85 to 95 3। xi ਫਾਈਂਡ ਕੀਤਾ ਲੋਅਰ ਲਿਮਿਟ ਅਪਰ ਲਿਮਿਟ ਓਵਰ 250, 55 plus 65 over 260, 65 plus 75 over 270, 75 plus 85 over 280, 85 plus 95 over 290। DI minus A के लिए अपना 70, 50 minus 70 minus 20, 60 minus 70 minus 10, 70 minus 70 0, 80 minus 70 10, 90 minus 70 20। UI की होना DI over 10, -20 over 10 -2, -10 over 10 -1, 0 over 10 0, 10 over 10 1, 20 over 10 2। fi ਨੂੰ ui ਦੇ ਨਾਲ ਮਲਟੀਪਲਾਈ 3 into -2 -6, 10 into -1 -10, 10 11 into 0 0, 8 into 1 8, 3 into 2 6। ਲੱਗ ਤੋਂ ਪਲੱਸ ਇਹ ਲੱਗ ਤੋਂ ਪਲੱਸ ਮਾਈਨਸ ਹੋਇਆ ਕਿੰਨਾ ਗਿਆ -2। ਮੀਨ ਦਾ ਫਾਰਮੂਲਾ a plus summation fi ui over summation fi multiply h। a ਕਿੰਨਾ 70, summation fi ui ਹੁਣੇ ਫਾਈਂਡ ਕੀਤਾ -2, summation fi 35 multiply 10, 2 into 10 -20 -20, 5 ਦੇ ਟੇਬਲ ਤੇ ਕੈਂਸਲ ਹੋ ਗਿਆ 5 7, ਇੱਥੇ ਕਿੰਨਾ ਗਿਆ 4, 70 minus 4 by 7 0.57, 70 ਦੇ ਵਿੱਚੋਂ 0.57 ਮਾਈਨਸ ਕੀਤਾ 69.43। ਠੀਕ ਹੈ ਜੀ, ਕਲੀਅਰ ਹੈ ਸਭ ਨੂੰ।